ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਕੌਰ ਗਰੇਵਾਲ, ਯਾਨੀ ਕਿ ਸੁਖ ਗਰੇਵਾਲ। ਤੁਸੀਂ ਪਹਿਲਾਂ ਵੀ ਸਾਡੇ ਮੇਰੇ ਯੂਟਿਊਬ ਚੈਨਲ ਦੇ ਉੱਤੇ ਬਹੁਤ ਸਾਰੇ ਗਾਣੇ ਪਸੰਦ ਕੀਤੇ ਆ, ਅਤੇ ਤੁਸੀਂ ਮੇਰੇ ਪਲੇ ਵਗੈਰਾ, ਡਰਾਮੇ ਵਗੈਰਾ ਵੀ ਬਹੁਤ ਪਸੰਦ ਕਰਦੇ ਹੋ। ਮੈਂ ਜਿਹੜੇ ਪ੍ਰੈਂਕ ਕੀਤੇ ਆ ਉਹ ਵੀ ਤੁਸੀਂ ਬਹੁਤ ਪਸੰਦ ਕਰਦੇ ਹੋ। ਬਾਕੀ ਹੋਰ ਜਿੰਨਾ ਵੀ ਮੈਂ ਕੰਮ ਕਰਦੀ, ਤੁਸੀਂ ਮੈਨੂੰ ਬਹੁਤ ਪਿਆਰ ਦਿੰਦੇ ਹੋ। ਅਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਮੈਂ ਬਹੁਤ ਪੁਰਾਣਾ ਦੂਰਦਰਸ਼ਨ ਦੇ ਨਾਲ ਜੁੜੀ ਹੋਈ ਹਾਂ, ਅਤੇ ਉੱਥੇ ਬਹੁਤ ਸਾਰੇ ਪਲੇ ਕੀਤੇ ਆ, ਅਤੇ ਮੇਰੀ ਸ਼ੁਰੂਆਤ ਉੱਥੋਂ ਦੀ ਹੈ। ਪਿੰਡ ਮੇਰਾ ਢਾਹਾ ਕਲੇਰਾਂ ਆ, ਇਹ ਬੰਗਿਆਂ ਦੇ ਕੋਲ, ਅਤੇ ਮੇਰੇ ਇਨਲੋਸ ਹੈਗੇ ਆ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ। ਅਤੇ ਤੁਸੀਂ ਇੰਨੇ ਟਾਈਮ ਤੋਂ ਮੈਂ ਕੰਮ ਕਰਦੀ ਹਾਂ, ਅਤੇ ਤੁਸੀਂ ਹਰ ਵੇਲੇ ਮੈਨੂੰ ਬਹੁਤ ਪਿਆਰ ਦਿੰਦੇ ਹੋ। ਅਤੇ ਮੈਂ ਇਹਦੀ ਇੱਕ ਇੱਕ ਕਰਕੇ ਤੁਹਾਨੂੰ ਆਪਣੀ ਬਾਰੇ ਦੱਸਾਂਗੀ। ਅਤੇ ਮੈਂ ਕਾਫੀ ਸਾਰੇ ਮਤਲਬ ਪਲੇ ਕੀਤੇ ਹੋਏ ਆ, ਕਾਫੀ ਸਾਰੀਆਂ ਮੇਰੀਆਂ ਕੈਸੇਟਸ ਆਈਆਂ ਹੋਈਆਂ ਆ ਮਾਰਕੀਟ 'ਚ, ਪੰਜਾਬੀ ਫਿਲਮਾਂ 'ਚ ਵੀ ਕੰਮ ਕੀਤਾ ਹੋਇਆ ਆ। ਅਤੇ ਤੁਸੀਂ ਮੇਰੇ ਗਾਣੇ ਵੀ ਪਸੰਦ ਕਰਦੇ ਹੋ, ਐਕਟਿੰਗ ਵੀ ਬਹੁਤ ਪਸੰਦ ਕਰਦੇ ਹੋ। ਅਤੇ ਬਾਕੀ ਹੁਣ ਮੈਂ ਤੁਹਾਨੂੰ ਇਸ ਵੇਲੇ ਜੋ ਵੀ ਆਉਂਦਾ ਕੁਛ ਤੁਹਾਨੂੰ ਮੈਂ ਸੁਣਾਉਂਦੀ ਹਾਂ। ਸੱਸੇ ਲੜਿਆ ਨਾ ਕਰਨੀ ਜੁਦਾ ਕਰ ਦੇ, ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ, ਸੱਸੇ ਲੜਿਆ ਨਾ ਕਰ ਨੀ, ਸੱਸੇ ਲੜਿਆ ਨਾ ਕਰ। ਸੱਸੇ ਵੰਡ ਲੈ ਭਾਂਡੇ ਟੀਂਡੇ ਨੀ, ਸੱਸੇ ਵੰਡ ਲੈ ਭਾਂਡੇ ਟੀਂਡੇ ਨੀ, ਨੀ ਮੇਰੇ ਮਾਮਾ ਜੀ ਦੀ ਗਾਗਰ ਮੇਰੇ ਵੱਲ ਕਰ ਦੇ, ਮੇਰੇ ਮਾਮਾ ਜੀ ਦੀ ਗਾਗਰ ਮੇਰੇ ਵੱਲ ਕਰ ਦੇ, ਨੀ ਸੱਸੇ ਨੀ ਸੱਸੇ ਨੀ ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ, ਨੀ ਸੱਸੇ ਲੜਿਆ ਨਾ ਕਰ। ਸੱਸੇ ਵੰਡ ਲੈ ਮਹਿਲ ਚ ਵਾਰੇ ਨੀ, ਨੀ ਸੱਸੇ ਨੀ ਸੱਸੇ ਵੰਡ ਲੈ ਮਹਿਲ ਚ ਵਾਰੇ ਨੀ, ਇੱਕ ਗਬਲਾ ਚ ਵਾਰਾ ਮੇਰੇ ਵੱਲ ਕਰ ਦੇ, ਨੀ ਇੱਕ ਗਬਲਾ ਚ ਵਾਰਾ ਮੇਰੇ ਵੱਲ ਕਰ ਦੇ, ਨੀ ਸੱਸੇ ਨੀ ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ, ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ, ਨੀ ਸੱਸੇ ਵੰਡ ਲੈ ਨਿੱਕੇ ਨਿਆਣੇ ਨੀ, ਸੱਸੇ ਵੰਡ ਲੈ ਨਿੱਕੇ ਨਿਆਣੇ, ਨੀ ਸੱਸੇ ਵੰਡ ਲੈ ਨਿੱਕੇ ਨਿਆਣੇ ਨੀ, ਸੱਸੇ ਵੰਡ ਲੈ ਨਿੱਕੇ ਨਿਆਣੇ ਨੀ, ਨੀ ਨੀ ਮੇਰੇ ਨੀ ਮੇਰੇ ਬਾਪ ਦਾ ਜਵਾਈ ਮੇਰੇ ਹੋਏ ਵੱਲ ਕਰ ਦੇ, ਨੀ ਮੇਰੇ ਬਾਪ ਦਾ ਜਵਾਈ ਮੇਰੇ ਵੱਲ ਕਰ ਦੇ, ਨੀ ਸੱਸੇ ਲੜਿਆ ਨਾ ਕਰ ਨੀ ਸੱਸੇ ਹੋਏ ਲੜਿਆ ਨਾ ਕਰ ਨੀ ਜੁਦਾ ਕਰ ਦੇ, ਨੀ ਸੱਸੇ ਲੜਿਆ ਨਾ ਕਰ ਨੀ ਜੁਦਾ ਕਰ ਦੇ, ਨੀ ਸੱਸੇ ਲੜਿਆ ਨਾ ਕਰ ਨੀ ਸੱਸੇ ਮਾਏ ਲੜਿਆ ਨਾ ਕਰ ਨੀ ਸਾਸੂ ਮਾਏ ਲੜਿਆ ਨਾ ਕਰ ਨੀ ਜੁਦਾ ਕਰ ਦੇ, ਨੀ ਜੁਦਾ ਕਰ ਦੇ, ਨੀ ਸੱਸੇ ਲੜਿਆ ਨਾ ਕਰ ਮਾਤਾ ਸ਼੍ਰੀ ਲੜਿਆ ਨਾ ਕਰ ਨੀ ਜੁਦਾ ਕਰ ਦੇ, ਨੀ ਸੱਸ ਮੇਰੀ ਨੇ ਮੰਜਾ ਬੁਣਿਆ, ਸੱਸ ਮੇਰੀ ਨੇ ਮੰਜਾ ਬੁਣਿਆ, ਨੀ ਭੈਣੋ ਮੰਜਾ ਬੁਣ ਲਿਆ ਪਾਣ ਦਾ, ਹਾਏ ਮੈਂ ਮਰ ਗਈ ਲੋਕੋ, ਨੀ ਮੈਂ ਮਰ ਗਈ ਲੋਕੋ, ਹਾਏ ਨੀ ਮੈਂ ਮਰ ਗਈ ਲੋਕੋ, ਮੁੰਡਾ ਨਾ ਮਿਲਿਆ ਮੇਰੇ ਹਾਣ ਦਾ, ਮੈਂ ਮਰ ਗਈ ਲੋਕੋ, ਮੁੰਡਾ ਨਾ ਮਿਲਿਆ ਮੇਰੇ ਹਾਣ ਦਾ, ਮੈਂ ਮਰ ਗਈ ਲੋਕੋ, ਮੁੰਡਾ ਨਾ ਮਿਲਿਆ ਮੇਰੇ ਹਾਣ ਦਾ, ਨੀ ਜਦ ਸੱਸ ਲੜਦੀ ਗੁੱਤ ਫੜ ਲੈਂਦੀ, ਉਸਦਾ ਸੰਗਾ ਦਵਾਉਣਾ ਵੇ ਥਾਣੇਦਾਰਾ ਗੁਰਦੱਸ ਜਾ, ਵੇ ਮੈਂ ਸੱਸ ਨੂੰ ਮੰਜੇ ਤੇ ਪਾਉਣਾ ਵੇ ਥਾਣੇਦਾਰਾ ਗੁਰਦੱਸ ਜਾ, ਵੇ ਮੈਂ ਤਾਂ ਸੱਸ ਨੂੰ ਮੰਜੇ ਤੇ ਪਾਉਣਾ ਵੇ ਥਾਣੇਦਾਰਾ ਗੁਰਦੱਸ ਜਾ। ਸੱਸਕ ਪੱਤੀ ਹੁੰਦੀ ਹੈ ਕਹਿੰਦੇ, ਪਰ ਲੇਕਿਨ ਸਾਰੀਆਂ ਸੱਸਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਅਤੇ ਸਾਰੀਆਂ ਨੋਹਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇਸ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਕਿ ਸਾਰੇ ਇੱਕੋ ਜਿਹਾ ਹੀ ਨਹੀਂ ਹੁੰਦੇ। ਕਈ ਵਾਰੀ ਸੱਸ ਜ਼ਿਆਦਾ ਬੋਲ ਲੈਂਦੀ, ਕਈ ਵਾਰੀ ਨੋਹ, ਬੁਰਾ ਤਾਂ ਕੋਈ ਵੀ ਨਹੀਂ ਹੁੰਦਾ, ਬਸ
ਜਦੋਂ ਕਹਿੰਦੇ ਦੋ ਭਾਂਡੇ ਇਕੱਠੇ ਹੁੰਦੇ ਆ ਤੇ ਥੋੜੇ ਖੜਕਦੇ ਆ ਤੇ ਇੱਕ ਦੂਜੇ ਨੂੰ ਮਾਫ ਕਰ ਦਿਆ ਕਰੋ। ਤੇ ਬਾਕੀ ਤੁਸੀਂ ਇਸੇ ਤਰ੍ਹਾਂ ਮੇਰੇ ਜਿਹੜੇ ਗਾਣੇ ਆ ਸੁਣਦੇ ਰਹਿਣਾ ਤੇ ਹੋਰ ਵੀ ਸਾਨੂੰ ਅਲੱਗ ਅਲੱਗ ਸੁਣਾਉਂਦੇ ਰਹਾਂਗੇ। ਤੇ ਮੇਰੇ ਵੱਲੋਂ ਫਿਰ ਇੱਕ ਵਾਰੀ ਸੁੱਖ ਗਰੇਵਾਲ ਵੱਲੋਂ, ਸੁਖਵਿੰਦਰ ਗਰੇਵਾਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੇਰਾ ਫੇਸਬੁੱਕ ਤੇ ਸੁਖਵਿੰਦਰ ਕੌਰ ਗਰੇਵਾਲ ਕਰਕੇ ਤੁਸੀਂ ਦੇਖ ਸਕਦੇ ਹੋ, ਸੁਖਵਿੰਦਰ ਗਰੇਵਾਲ ਕਰਕੇ ਪੇਜ ਹੈ ਤੇ ਸੁਖਵਿੰਦਰ ਕੌਰ ਗਰੇਵਾਲ ਫੇਸਬੁੱਕ ਤੇ ਤੁਸੀਂ ਦੇਖ ਸਕਦੇ ਹੋ। ਤੇ ਇੰਸਟਾਗ੍ਰਾਮ ਤੇ ਸੁਖ ਆਰ ਗਰੇਵਾਲ, ਇੰਸਟਾਗ੍ਰਾਮ ਤੇ ਸੁਖ ਆਰ ਗਰੇਵਾਲ। ਤੇ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਹੁਣ ਜਾਂਦੇ ਜਾਂਦੇ ਕੀ ਬੋਲਦੀ ਹੈ, ਹੈਂ ਜਾਂਦੇ ਜਾਂਦੇ ਸਤਿ ਸ਼੍ਰੀ ਅਕਾਲ ਜੀ ਬੋਲ ਦਿੰਦੇ ਆ ਤੁਹਾਨੂੰ। ਤੇ ਗਲਤੀ ਮਾਫ ਕਰਨੀ, ਜੇ ਵੱਧ ਘੱਟ ਬੋਲਿਆ ਜਾਂਦਾ ਤੇ ਮਾਫ ਕਰਨਾ, ਕਿਉਂਕਿ ਇਹ ਰਿਸ਼ਤਿਆਂ ਦੀ ਨੋਕ ਝੋਕ ਹੁੰਦੀ ਹੈ। ਤੇ ਚਲੋ ਹੁਣ ਮੈਂ ਜਾਂਦੀ ਹਾਂ, ਹੈਨਾ। ਬਾਰੀ ਬਰਸੀ ਕੱਟਣ ਗਿਆ ਸੀ ਖਟਕੇ ਲਿਆਂਦਾ ਬੂਰਾ, ਉਹ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ ਨੀ ਮੇਰੀ ਉਹ ਹਾਨਣੋਂ, ਨੀ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ ਖਟਕੇ ਲਿਆਂਦਾ ਬੂਰਾ, ਵੇ ਹੁਣ ਮੈਨੂੰ ਮਾਫ ਕਰੋ ਭੈਣੋ ਭਰਾਵੋ, ਵੇ ਹੁਣ ਮੈਨੂੰ ਮਾਫ ਕਰੋ ਦੇਸੀਓ ਪਰਦੇਸੀਓ, ਹੁਣ ਮੈਨੂੰ ਮਾਫ ਕਰੋ ਮੇਰਾ ਟਾਈਮ ਹੋ ਗਿਆ ਪੂਰਾ, ਵੇ ਹੁਣ ਮੈਨੂੰ ਮਾਫ ਕਰੋ ਮੇਰਾ ਟਾਈਮ ਹੋ ਗਿਆ ਪੂਰਾ, ਹੁਣ ਮੈਨੂੰ ਮਾਫ ਕਰੋ ਮੇਰਾ ਟਾਈਮ ਹੋ ਗਿਆ ਪੂਰਾ, ਵੇ ਹੁਣ ਮੈਨੂੰ ਵੇ ਹੁਣ ਮੈਨੂੰ ਵੇ ਹੁਣ ਮੈਨੂੰ ਮਾਫ ਕਰੋ।